ਹਾਂਜੀ ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਠੀਕ ਠਾਕ ਜੀ? ਠੀਕ ਠਾਕ, ਹੋਰ ਤੁਸੀਂ ਸੁਣਾਓ ਜੀ? ਅੱਜ ਫੇਰ ਰੌਣਕਾਂ ਪੂਰੀਆਂ ਲਾਤੀਆਂ ਜੀ। ਅੱਜ ਆ ਕਰਦੀ ਬਾਬੇ ਨਾਨਕ ਨੇ ਮਿਹਰ ਜੀ। ਠੀਕ ਹੈ, ਸਾਰੇ ਮਾਲ ਵਿਕਾਊ ਜੇ? ਸਾਰੇ ਵਿਕਾਊ ਜੀ। ਠੀਕ ਆ, ਤੇ ਅੱਜ ਗਾਂ ਇੱਕੋ ਹੀ ਰਹਿ ਗਈ ਹੈ ਨਾ? ਗਾਂ ਫਿਰ ਤੁਹਾਡੇ ਹੁੰਦਿਆਂ ਇੱਥੇ ਦੋ ਪਹਿਲਾਂ ਵੇਗੀਆਂ ਤੇ ਦੋ ਵੀਡੀਓ ਬੰਦੇ ਵੇਗੀਆਂ, ਗਾਵਾਂ 5 ਹੀ, 4 ਵੇਗੀਆਂ ਤੇ ਇੱਕੋ ਹੀ ਰਹਿ ਗਈ ਆ। ਤੇ ਅੱਜ ਮੱਝ ਸੱਜਰ ਝੋਟੀ ਪਹਿਲੇ ਸੂਏ ਕਿੰਨੇ ਤੋਂ ਸ਼ੁਰੂ ਕਰਨੀ ਆ? 10 ਕਿਲੋ ਵਾਲੀ 50,000 ਦੀ 50,000 ਦੀ। ਤੇ 50 ਤਾਂ ਥੱਲੇ ਵੀ ਹੈਗਾ ਕੋਈ ਭਾਜ? ਥੱਲੇ ਵੀ ਕਰ ਦਾਂਗੇ ਜੇ ਕੋਈ ਵੀਰ। ਅੱਛਾ, ਥੱਲੇ ਵੀ ਹੈਗੇ ਆ, ਮਤਲਬ ਅੱਜ ਫੇਰ ਰੇਟ ਹਾਂ ਜੀ ਇਦਾਂ ਹੀ ਕੋਈ ਵੀਰਾ ਭਰਾਵਾਂ ਦੇ ਸੰਯੋਗ ਦੇ ਨਾਲ ਹੀ ਚੱਲ ਆਓ ਚਲਾਈ ਵਾਲਾ ਕੰਮ ਹੀ ਆ। ਠੀਕ ਹੈ, ਜਾਇਜ਼ ਹੀ ਆ ਕੇ ਪੂਰੇ। ਜੈ ਜੀ। ਠੀਕ ਹੈ ਜੀ, ਆ ਜਿਹੜਾ ਮਾਲ ਆ ਸਾਰਾ, ਬਾਕੀ ਸਾਰੀਆਂ ਅੱਜ ਵੈਰਾਈਟੀ ਹੈਗੀਆਂ ਵਾ ਵੱਡੀ ਕੰਪਨੀ ਦਾ ਮਾਲ ਅੱਜ ਆਹੋ ਹਰ ਕੰਪਨੀ ਦਾ ਮਾਲ ਜਿਹੜਾ ਕਹਿੰਦੇ ਕਿ ਹੈਗਾ ਵਾ, ਛੋਟੇ ਭਾਅ ਵੀ ਤੇ ਵੱਡੇ ਭਾਅ ਵੀ। ਇੱਕ ਆ ਮੱਝ ਬੜੀ ਕਮਾਲ ਦੀ ਮੱਝ ਆ ਜਿਹੜੀ ਆਹ ਦੇਖ ਸਕਦੇ ਜੇ, ਦੋ ਮੱਝਾਂ ਵਰਗੀ ਕੱਲੀ ਆ। ਇਹਦਾ ਵੀ ਭਾਅ ਜਿਹੜਾ ਬੜਾ ਜਾਇਜ਼ ਆ, ਮੱਝ ਦੇ ਹਿਸਾਬ ਦੇ ਨਾਲ ਲਾਈਏ ਤੇ ਬਾਕੀ ਕੋਈ ਵੀਰ ਫੋਨ ਲਾਵੇ।